गुड मॉर्निंग स्टूडेंट्स, दिस इज़ गीता अग्रवाल, इंग्लिश मिस्ट्रेस. लेट्स स्टार्ट टुडेज क्लास. दिस इज़ क्लास 8. टुडे इज 31st of January 2022. लेट्स स्टार्ट टुडेज एक्टिविटी. टुडेज असाइनमेंट सेंट बाय डिपार्टमेंट ऑफ स्कूल एजुकेशन पंजाब. विद्यार्थियों, आपां तुहाड़ी बुक दा चैप्टर 8 जो कि एक पोएम है वी हू लव बुक्स, उदियां एक्टिविटीज़ हुण तक आपां कर रहे हाँ. एक्टिविटी 11 आपां कर चुके हाँ ते अज आपां एक्टिविटी 12 करन जा रहे हाँ. एक्टिविटी 12 करन तो पहला आओ देखिए कि इत्थे कुछ आपां नूं इंस्ट्रक्शंस दित्तियां ने ते एक पोस्टर भी दित्ता होया है. पेज नंबर तुसीं अपनी बुक दा 110 ओपन कर सकदे हो. आओ देखिए, लर्निंग टू यूज द लैंग्वेज पेयर वर्क. रीड द फॉलोइंग पोस्टर वेरी केयरफुली. आपां ने यह पोस्टर नूं पढ़ना है पहला. आओ देखिए इस पोस्टर दे विच की है. तुसीं लैफ्ट साइड ते देख सकते हो कि इनफॉर्मल ते राइट साइड ते देख सकते हो फॉर्मल. इनफॉर्मल ते फॉर्मल आपां पहला समझ लैने. इनफॉर्मल की हुंदा है? इनफॉर्मल जिमें कि तुसीं मान लो अपने ब्रदर नाल, सिस्टर नाल, मम्मी डैडी नाल, ब्रदर फ्रेंड नाल गल कर रहे हो तो तुसीं इनफॉर्मल वे दे विच गल करदे हो, ठीक है. तो दूसरे पासे तुसीं अपने टीचर नाल, प्रिंसिपल नाल, डॉक्टर नाल जां किसी अजनबी नाल गल कर रहे हो तो तुसीं बड़े फॉर्मल तरीके नाल गल करदे हो. फॉर्मल जिहड़ा हैगा वह फॉर्मैलिटी टाइप तुसीं समझ सकदे हो, याद रख सकदे हो कि जिवें फॉर्मैलिटी हुंदी है. फॉर्मैलिटी आपां कदे भी अपने घरदिआं नाल नहीं करते, फॉर्मैलिटी बाहरलिआं नाल हुंदी है. आओ जी, बैठो जी, चाह पी लो जी, की हाल है जी, घरदिआं नूं कहिंदे होर भी की हाल है, ठीक है, हाँ हाँ चल चाह पीए, इस तरह. तां दिस इज़ द इनफॉर्मल वे. बट वैन वी ऑफर समथिंग विद फॉर्मैलिटी, दैट इज़ द फॉर्मल वे, राइट. तो सब तो पहला आपां गल करांगे इनवाइटिंग समवन टू कम टू योर होम फॉर डिनर, ठीक है. तो तुसीं मान लो कि अपने फ्रेंड नूं गल कर रहे हो इनफॉर्मल वे च, किवें कहोगे, वाना कम ओवर फॉर डिनर टू नाइट, अज शाम नूं आएगा, खाना खाइए किट्ठे, इस तरह, ठीक है. तो दूसरे पास तुसीं फॉर्मल वे नाल किवें कहोगे, वुड यू लाइक टू कम ओवर फॉर डिनर टू नाइट. इत्थे वुड लगाया, ठीक है. तो वुड यू लाइक टू, तो ये वुड यू लाइक टू की है, दिस इज़ द वे टू इनवाइट समवन इन अ फॉर्मल वे, राइट. एंड दूसरे पास की है, हाउ अबाउट कमिंग ओवर फॉर डिनर टू नाइट, किवें रहूगा जी, अज आप इकट्ठे खाइए खाना. दूसरे पास, वुड यू केयर टू ज्वाइन अस फॉर डिनर एट आर हाउस टू नाइट. वुड यू केयर टू ज्वाइन अस फॉर डिनर एट आर हाउस टू नाइट. तो तुम अज पसंद करोगे साढ़े घर आके खाना खाना, मतलब तुम आई हो, वी आर इनवाइटिंग, ठीक है. दूसरे पास इनफॉर्मल वेज की कहांगे, केयर टू कम ओवर फॉर डिनर टू नाइट, ठीक है, केयर टू कम ओवर. तो इधर की है, वी वुड बी डिलाइटेड टू हैव यू ओवर फॉर डिनर टू नाइट. सानू बहुत खुशी होगी जे तुसी अज डिनर करन दे लिए साड़े घर आओ. नेक्स्ट है एक्सेप्टिंग एन इनविटेशन. एक्सेप्टिंग एन इनविटेशन, ਤਾਂ ਤੁਹਾਨੂੰ ਕਿਸੇ ਨੇ ਆਪਣੇ ਘਰ ਖਾਣੇ 'ਤੇ ਬੁਲਾਇਆ ਤਾਂ ਤੁਸੀਂ ਹੁਣ ਕਿਵੇਂ ਐਕਸੈਪਟ ਕਰੋਗੇ? ਜੇ ਤਾਂ ਤੁਹਾਡੇ ਫਰੈਂਡ ਨੇ ਬੁਲਾਇਆ, ਤੁਹਾਡੇ ਕਜ਼ਨ ਨੇ ਬੁਲਾਇਆ ਤਾਂ ਤੁਸੀਂ ਕਿਵੇਂ ਕਹੋਗੇ? ਜੇ ਤੁਹਾਨੂੰ ਕਿਸੇ ਬਾਹਰਲੇ ਨੇ ਬੁਲਾਇਆ ਤਾਂ ਤੁਸੀਂ ਕਿਵੇਂ ਕਹੋਗੇ? ਤਾਂ ਪਹਿਲਾਂ ਜਿਵੇਂ ਫਰੈਂਡ ਨੇ ਜਾਂ ਕਜ਼ਨ ਨੇ ਬੁਲਾਇਆ ਤਾਂ ਕਿਵੇਂ ਕਹੋਗੇ? ਸ਼ੋਰ, ਵਟ ਟਾਈਮ, ਹਾਂ ਹਾਂ, ਕਿੰਨੇ ਵਜੇ ਆਵਾਂ ਦੱਸ, ਠੀਕ ਹੈ. ਵਾਈ ਨੋਟ, ਵੈਨ ਡੂ ਯੂ ਵਾਂਟ ਮੀ ਟੂ ਬੀ ਦੇਅਰ, ਕਿੰਨੇ ਵਜੇ ਆਵਾਂ, ਕਿਉਂ ਨਹੀਂ ਬਈ, ਖਾਂਦੇ ਹਾਂ ਇਕੱਠਾ ਖਾਣਾ. ਯੈਸ, ਵਾਂਟ ਮੀ ਟੂ ਬ੍ਰਿੰਗ ਸਮਥਿੰਗ, ਕੁਛ ਲਿਆਵਾਂ ਮੈਂ, ਠੀਕ ਹੈ, ਇਸ ਤਰ੍ਹਾਂ. ਤਾਂ ਦੂਸਰੇ ਪਾਸੇ ਜੋ ਫੋਰਮਲ ਵੇਜ ਤੁਸੀਂ ਕਿਸੇ ਅਜਨਬੀ ਨੂੰ ਜਾਂ ਕਿਸੇ ਟੀਚਰ ਨੂੰ, ਕਿਸੇ ਅਜਨਬੀ ਨੂੰ ਜਾਂ ਕਿਸੇ ਰਿਸਪੈਕਟਫੁਲ ਪਰਸਨ ਨੂੰ ਤੁਸੀਂ ਗੱਲ ਕਰ ਰਹੇ ਹੋ ਤਾਂ ਫੋਰਮਲ ਵੇਜ ਕਿਵੇਂ ਕਰੋਗੇ? ਥੈਂਕ ਯੂ, ਆਈ ਵੁੱਡ ਲਵ ਟੀ, ਵੁੱਡ ਯੂ ਲਾਈਕ ਮੀ ਟੂ ਬ੍ਰਿੰਗ, ਵੁੱਡ ਯੂ ਲਾਈਕ ਮੀ ਟੂ ਬ੍ਰਿੰਗ ਐਨੀਥਿੰਗ, ਹਾਂ ਹਾਂ ਜੀ ਜ਼ਰੂਰ, ਕੀ ਮੈਂ ਕੁਛ ਲੈ ਕੇ ਆਵਾਂ? ਥੈਂਕ ਯੂ ਵੈਰੀ ਮੱਚ, ਆਈ ਵੁੱਡ ਬੀ ਡਿਲਾਈਟਿਡ ਟੂ ਵਟ ਟਾਈਮ ਸ਼ੁੱਡ ਆਈ ਬੀ ਦੇਅਰ? ਓ ਸਰਟਨਲੀ, ਥੈਂਕ ਯੂ, ਡੂ ਆਈ ਨੀਡ ਟੂ ਬ੍ਰਿੰਗ ਐਨੀਥਿੰਗ? ਤਾਂ ਇੱਥੇ ਕੀ ਹੈ, ਆਪਾਂ ਦੇਖਿਆ ਕਿ ਫੋਰਮਲ ਅਤੇ ਇਨਫੋਰਮਲ ਵਿੱਚ ਤੁਸੀਂ ਕਿਸੇ ਦਾ ਇਨਵੀਟੇਸ਼ਨ ਕਿਵੇਂ ਐਕਸੈਪਟ ਕਰ ਸਕਦੇ ਹੋ. ਨਾਓ ਡਿਕਲਾਈਨਿੰਗ ਐਨ ਇਨਵੀਟੇਸ਼ਨ, ਹੁਣ ਤੁਹਾਨੂੰ ਅੱਜ ਸ਼ਾਮ ਨੂੰ ਕੋਈ ਕੰਮ ਹੈ,
ਤਾਂ ਤੁਸੀਂ ਕੀ ਕਹੋਗੇ ਅਗਲੇ ਨੂੰ ਕਿ ਨਹੀਂ ਮੈਂ ਨਹੀਂ ਆ ਸਕਦਾ? ਤਾਂ ਉਹਨੂੰ ਕਹਿਣ ਦਾ ਤਰੀਕਾ ਕੀ ਤਰੀਕਾ ਹੈਗਾ? ਇਨਫੋਰਮਲ ਵੇ, ਵਟ ਇਜ਼ ਦਾ ਇਨਫੋਰਮਲ ਵੇ? ਆਈ ਕਾਂਟ, ਆਈ ਹੈਵ ਟੂ ਵਰਕ. ਨਹੀਂ ਨਹੀਂ ਮੈਂ ਨਹੀਂ ਆ ਸਕਦਾ, ਮੈਨੂੰ ਤਾਂ ਕੰਮ ਹੈ. ਟੁਨਾਈਟਸ ਨੋਟ ਗੁੱਡ, ਨਹੀਂ ਅੱਜ ਨਹੀਂ ਯਾਰ, ਆਈ ਹੈਵ ਐਨ ਅਪੁਆਇੰਟਮੈਂਟ, ਮੈਨੂੰ ਕੰਮ ਹੈ. ਠੀਕ ਹੈ. ਦੂਸਰੇ ਪਾਸੇ ਆਈ ਵੁੱਡ ਲਵ ਟੂ, ਹਾਂ ਮੈਂ ਜ਼ਰੂਰ ਆਉਂਦਾ, ਬਟ ਆਈ ਐਮ ਅਫਰੇਡ, ਆਈ ਐਮ ਬਿਜ਼ੀ ਟੁਨਾਈਟ. ਪਰ ਮੈਂ ਤੁਹਾਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਮੈਨੂੰ ਕਿ ਮੈਂ ਅੱਜ ਬਹੁਤ ਬਿਜ਼ੀ ਹਾਂ. ਆਈ ਵੁੱਡ ਲਵ ਟੂ ਬਟ ਆਈ ਆਲਰੇਡੀ ਹੈਵ ਪਲੈਨਸ ਟੁਨਾਈਟ. ਹਾਂ ਮੈਨੂੰ ਅੱਛਾ ਲੱਗਦਾ ਜੇ ਮੈਂ ਆਉਂਦਾ, ਪਰ ਮੈਨੂੰ ਕੁਛ ਪਹਿਲਾਂ ਹੀ ਕੰਮ ਹੈ. ਤਾਂ ਇਹ ਸੀ ਬੱਚੋ ਐਕਟੀਵਿਟੀ ਜਿਸ ਦੇ ਵਿੱਚ ਆਪਾਂ ਦੇਖਿਆ ਇਨਫੋਰਮਲ ਐਂਡ ਫੋਰਮਲ ਵੇਜ਼ ਟੂ ਓਫ ਇਨਵਾਈਟ ਸਮਵਨ, ਐਕਸੈਪਟਿੰਗ ਐਨ ਇਨਵੀਟੇਸ਼ਨ ਐਂਡ ਡਿਕਲਾਈਨਿੰਗ ਐਨ ਇਨਵੀਟੇਸ਼ਨ. ਹੁਣ ਐਕਟੀਵਿਟੀ 12 ਕੀ ਕਹਿੰਦੀ ਹੈ? ਰਾਈਟ ਦ ਡਾਇਲੋਗ ਯੂਜ਼ਿੰਗ ਦ ਹਿੰਟਸ ਗਿਵਨ ਇਨ ਦ ਪੋਸਟਰ ਔਨ ਪੇਜ ਨੰਬਰ 110. ਤਾਂ ਤੁਹਾਡੀ ਬੁੱਕ ਦੇ ਪੇਜ ਨੰਬਰ 110 ਦੇ ਉੱਪਰ ਜਿਹੜਾ ਹੁਣੇ ਆਪਾਂ ਕਰਕੇ ਹਟਿਆ ਪੋਸਟਰ ਉੱਪਰ ਵਾਲਾ, ਉਹਨੂੰ ਦੇਖ ਕੇ ਤੁਸੀਂ ਡਾਇਲੋਗਸ ਲਿਖਣੇ ਨੇ. ਠੀਕ ਹੈ. ਪਾਰਟਨਰ 1 ਹੈ ਜਿਹੜਾ, ਉਹ ਕੀ ਕਹਿ ਰਿਹਾ? ਐਂਗੇਜ ਇਨ ਅ ਡਾਇਲੋਗ ਵਿਦ ਯੂਅਰ ਫਰੈਂਡ ਟੂ ਇਨਵਾਈਟ ਹਿਮ ਔਰ ਹਰ ਓਵਰ ਟੂ ਹੋਮ ਫੋਰ ਡਿਨਰ. ਪਾਰਟਨਰ 1 ਹੈ, ਉਹ ਆਪਣੇ ਫਰੈਂਡ ਨੂੰ ਬੁਲਾ ਰਿਹਾ, ਇਨਵਾਈਟ ਕਰ ਰਿਹਾ ਡਿਨਰ ਦੇ ਲਈ. ਪਾਰਟਨਰ 2 ਡਿਕਲਾਈਨ ਇਨ ਦਾ ਇਨਵੀਟੇਸ਼ਨ ਆਫਟਰ ਆਸਕਿੰਗ ਕੁਐਸਚਨ ਅਬਾਊਟ ਦ ਡੇ, ਟਾਈਮ ਐਂਡ ਓਕੇਜ਼ਨ. ਤਾਂ ਪਾਰਟਨਰ 2 ਹੈ ਜਿਹੜਾ, ਉਹ ਮਨਾ ਕਰ ਰਿਹਾ ਹੈ ਕਿ ਮੈਂ ਅੱਜ ਨਹੀਂ ਆ ਸਕਦਾ. ਜਦੋਂ ਉਸਨੇ ਪੁੱਛਿਆ ਵੀ ਕਿੰਨੇ ਵਜੇ ਆਉਣਾ, ਕਿਹੜੇ ਦਿਨ ਆਉਣਾ, ਤਾਂ ਇਹ ਸੁਣ ਕੇ ਉਸਨੇ ਫਿਰ ਮਨਾ ਕਰ ਦਿੱਤਾ. ਠੀਕ ਹੈ. ਤਾਂ ਹੁਣ ਆਪਾਂ ਇੱਥੇ ਨੀਚੇ ਪੇਜ ਨੰਬਰ 111 ਪੇਜ ਨੰਬਰ 111 ਨੰਬਰ ਪੇਜ ਬੁੱਕ ਦਾ ਖੋਲ੍ਹਾਂਗੇ ਤਾਂ ਦੇਖਾਂਗੇ ਉੱਥੇ ਲਾਈਨਸ ਲੱਗੀਆਂ ਹੋਈਆਂ ਨੇ. ਇਹਦੇ ਵਿੱਚ ਆਪਾਂ ਨੇ ਡਾਇਲੋਗ ਰਾਈਟਿੰਗ ਕਰਨੀ ਹੈ, ਡਾਇਲੋਗਸ ਬਣਾਉਣੇ ਨੇ. ਤਾਂ ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਪਾਰਟਨਰ 1 ਕੀ ਕਹਿ ਰਿਹਾ? ਯੂ ਵਿਲ ਬੀ ਗਲੈਡ ਟੂ ਨੋ ਦੈਟ ਮਾਈ ਬ੍ਰਦਰਸ ਵੈਰਿੰਗ ਐਨਵਰਸਰੀ ਫਾਲਸ ਇਨ ਦਿਸ ਮੰਥ. ਤੈਨੂੰ ਬਹੁਤ ਖੁਸ਼ੀ ਹੋਊਗੀ ਇਹ ਜਾਣ ਕੇ ਕਿ ਮੇਰੇ ਬ੍ਰਦਰ ਦੀ ਐਨੀਵਰਸਰੀ ਇਸ ਮਹੀਨੇ ਆ ਰਹੀ ਹੈ. ਵੀ ਆਰ ਹੋਸਟਿੰਗ ਅ ਡਿਨਰ ਪਾਰਟੀ ਐਟ ਹੋਮ ਟੂ ਸੈਲੀਬ੍ਰੇਟ ਦਾ ਓਕੇਜ਼ਨ. ਅਸੀਂ ਇੱਕ ਡਿਨਰ ਪਾਰਟੀ ਕਰ ਰਹੇ ਹਾਂ ਇਸ ਓਕੇਜ਼ਨ ਨੂੰ ਸੈਲੀਬ੍ਰੇਟ ਕਰਨ ਲਈ. ਯੂ ਆਰ ਕੋਡਲੀ ਇਨਵਾਈਟਿਡ ਟੂ ਜੁਆਇਨ ਅਸ. ਤੁਹਾਨੂੰ ਅਸੀਂ ਦਿਲ ਨਾਲ ਇਨਵਾਈਟ ਕਰਦੇ ਹਾਂ, ਤੁਸੀਂ ਆਓ ਸਾਡੇ ਨਾਲ ਜੁਆਇਨ ਕਰੋ ਪਾਰਟੀ ਦੇ ਵਿੱਚ. ਤਾਂ ਪਾਰਟਨਰ 2 ਕੀ ਕਹਿੰਦਾ? ਫਸਟ ਆਫ ਆਲ ਆਈ ਵੁੱਡ ਲਾਈਕ ਟੂ ਕੰਗਰੈਚੁਲੇਟ ਯੂ ਔਨ ਦਿਸ ਹੈਪੀ ਓਕੇਜ਼ਨ. ਪਹਿਲਾਂ ਤਾਂ ਮੈਂ ਤੁਹਾਨੂੰ ਕੰਗਰੈਚੁਲੇਟ ਕਰਨਾ ਚਾਹੁੰਦਾ ਇਸ ਹੈਪੀ ਓਕੇਜ਼ਨ ਦੇ ਉੱਪਰ. ਬਾਏ ਦ ਵੇ, ਵੈਨ ਆਰ ਯੂ ਸੈਲੀਬ੍ਰੇਟਿੰਗ ਦ ਓਕੇਜ਼ਨ? ਕਦੋਂ ਸੈਲੀਬ੍ਰੇਟ ਕਰ ਰਹੇ ਹੋ? ਆਈ ਐਕਸਪ੍ਰੈਸ ਮਾਈ ਇਨਅਬਿਲਿਟੀ ਟੂ ਅਟੈਂਡ ਦ ਫੰਕਸ਼ਨ ਐਜ਼ ਮਾਈ ਫਲਾਈਟ ਟੂ ਕੈਨੇਡਾ ਇਜ਼ ਡਿਊ ਟੂਮੋਰੋ. ਤਾਂ ਮੈਂ ਪਰ ਨਹੀਂ ਆ ਸਕੂੰਗਾ ਕਿਉਂਕਿ ਕੱਲ੍ਹ ਮੈਂ ਕੈਨੇਡਾ ਜਾ ਰਿਹਾ. ਆਈ ਹੋਪ ਯੂ ਵੁੱਡ ਐਕਸਕਿਊਜ਼ ਮੀ ਫੋਰ ਨੋਟ ਬੀਂਗ ਏਬਲ ਟੂ ਸ਼ੇਅਰ ਯੂਅਰ ਜੋਇਸ ਵਿਦ ਯੂ. ਤਾਂ ਮੈਂ ਮਾਫ਼ੀ ਮੰਗਦਾ ਕਿਉਂਕਿ ਮੈਂ ਇਸ ਖੁਸ਼ੀ ਦੇ ਮੌਕੇ 'ਚ ਤੁਹਾਡੇ ਨਾਲ ਜੁਆਇਨ ਨਹੀਂ ਹੋ ਸਕਦਾ ਇਸ ਖੁਸ਼ੀ ਮੌਕੇ 'ਤੇ. ਤਾਂ ਇਹ ਸੀ ਬੱਚੋ ਤੁਹਾਡਾ ਡਾਇਲੋਗ ਜੋ ਕਿ ਤੁਸੀਂ ਆਪਣੀਆਂ ਜੋ ਲਾਈਨਸ ਦਿੱਤੀਆਂ ਹੋਈਆਂ ਨੇ ਉਹਨਾਂ ਦੇ ਵਿੱਚ ਲਿਖਣਾ ਹੈ. ਜੇ ਕੁਛ ਵੀ ਸਮਝ ਨਾ ਆਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ. ਠੀਕ ਹੈ. ਅਤੇ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ. ਇਹਦੇ ਨਾਲ ਤੁਹਾਨੂੰ ਫਾਇਦਾ ਹੋਊਗਾ ਕਿ ਤੁਸੀਂ ਹਰ ਵੀਡੀਓ ਨੂੰ ਈਜ਼ੀਲੀ ਤੁਹਾਨੂੰ ਮਿਲ ਜਾਇਆ ਕਰੂਗੀ ਟਾਈਮ ਨਾਲ, ਅਤੇ ਤੁਸੀਂ ਦੇਖ ਸਕਦੇ ਹੋ. ਥੈਂਕ ਯੂ ਵੈਰੀ ਮੱਚ, ਹੈਵ ਅ ਨਾਈਸ ਡੇ, ਟੇਕ ਕੇਅਰ, ਬਾਏ ਬਾਏ.